ਡੇਰਾ ਬਾਬਾ ਨਾਨਕ ਵਾਲਿਆਂ ਨੇ ਏਡਾ ਵੱਡਾ ਮੈਂਡੇਟ ਦਿੱਤਾ, ਅੱਜ ਅਸੀਂ ਦੱਸਣਾ ਚਾਹੁੰਦੇ ਹਾਂ ਸੱਚ ਜਿੱਤਿਆ ਤੇ ਝੂਠ ਹਾਰਿਆ। ਸੱਚ ਜਿੱਤਿਆ ਆਮ ਆਦਮੀ ਪਾਰਟੀ ਦੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਹਲਕਾ ਡੇਰਾ ਬਾਬਾ ਨਾਨਕ ਤੋਂ MLA ਬਣੇ ਨੇ। ਅਸੀਂ ਸਮੂਹ ਹਲਕਾ ਡੇਰਾ ਬਾਬਾ ਨਾਨਕ ਦੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਏਡਾ ਵੱਡਾ ਮੈਂਡੇਟ ਦੇ ਕੇ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕੀਤਾ। ਲੱਗਦਾ ਕਲਾਨੂਰ ਦੇ ਵਿੱਚ ਵਿਕਾਸ ਵੱਧ ਤੋਂ ਵੱਧ ਹੋਏਗਾ ਜੀ? ਦੇਖੋ ਜੀ, ਵਿਕਾਸ ਅਸੀਂ ਕਰਵਾਵਾਂਗੇ, ਨਾਲ ਹੋ ਕੇ ਕਲਾਨੌਰ ਦੀਆਂ ਸੰਗਤਾਂ ਦਾ ਸਾਥ ਦੇਵਾਂਗੇ। ਤਗੜੇ ਹੋ ਕੇ ਵਿਕਾਸ ਜਿਹੜਾ ਅਧੂਰਾ ਪਿਆ ਸੀ ਉਹਨੂੰ ਅਸੀਂ ਕਰਾਉਣ ਦੇ ਵਿੱਚ ਪੂਰੀ ਮਦਦ ਕਰਾਂਗੇ। ਬਹੁਤ ਵਧੀਆ ਜੀ, ਬਹੁਤ ਵਧੀਆ ਆਮ ਆਦਮੀ ਪਾਰਟੀ, ਕਿਉਂਕਿ ਚਲੋ ਅਭੀ ਕਈ ਕਾਫੀ ਸਮਾਂ ਚਲੋ ਸਰਦਾਰ ਸੰਤੋਖ ਸਿੰਘ ਰੰਧਾਵਾ ਜੀ ਦੇ ਨਾਲ ਵੀ ਰਹੇ ਹਾਂ, ਪਰ ਇਹਨਾਂ ਨੇ ਅਸੀਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਨੂੰ ਜਿੱਤ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ ਅਤੇ ਇਸ ਦੇ ਨਾਲ ਹੀ ਡੇਰਾ ਬਾਬਾ ਹਲਕਾ ਦੇ ਲੋਕਾਂ ਨੂੰ ਜਿਨ੍ਹਾਂ ਨੇ ਸਾਥ ਦਿੱਤਾ, ਖਾਸ ਕਰਕੇ ਕਲਾਨੌਰ ਕਸਬਾ ਜਿੱਥੋਂ ਕਿ ਆਪਾਂ 1300 ਵੱਧ ਲੀਡਾਂ ਜਿੱਤੇ ਹਾਂ, ਬਹੁਤ ਵੱਡਾ ਯੋਗਦਾਨ ਦਿੱਤਾ ਕਲਾਨੌਰ ਲੋਕਾਂ ਨੇ। ਸਾਰੇ ਸੱਜਣਾ ਮਿੱਤਰਾਂ ਭਰਾਵਾਂ ਭੈਣਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਕਜੁੱਟ ਹੋ ਕੇ ਜ਼ੋਰ ਲਾਇਆ ਅਤੇ ਆਮ ਆਦਮੀ ਪਾਰਟੀ ਨੂੰ ਜਿੱਤ ਦਵਾਈ ਹੈ। ਮੈਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ। ਸ਼ਹਿਰੀ ਕਲਸੀ ਕਲਾਨੌਰ ਚੋਂ ਕਿੱਡੀ ਵੱਡੀ ਲੀਡ ਲੈ ਕੇ ਜਾਣਗੇ? ਵੇਖੋ ਜੀ, ਕਲਾਨੌਰ ਨੂੰ ਘੱਟੋ ਘੱਟ ਵੀ 1500 ਤੋਂ ਉੱਪਰ ਲੀਡ ਸਾਨੂੰ ਆਸ ਲੈ ਕੇ ਜਾਵਾਂਗੇ ਆਪਾਂ, ਜਿਹੜੀ ਕਿ ਬਹੁਤ ਵੱਡੀ ਲੀਡ ਹੈ। ਸਾਡੇ ਨਾਲ ਹੋਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨੀ ਹੈ। ਭਾਜੀ ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਤੁਹਾਨੂੰ ਪਹਿਲਾਂ ਮੁਬਾਰਕਾਂ ਨੇ। ਸਰਦਾਰ ਗੁਰਦੀਪ ਸਿੰਘ ਰੰਧਾਵਾ ਨੇ ਬਹੁਤ ਹੀ ਵੱਡੀ ਲੀਡ ਨਾਲ ਇੱਥੇ ਜਿੱਤ ਪ੍ਰਾਪਤ ਕਰ ਚੁੱਕੇ ਨੇ, ਕਰ ਹੀ ਰਹੇ ਨੇ। ਇੱਕ ਹਿਸਾਬ ਦੀ ਜਿੱਤ ਉਹਨਾਂ ਦੀ ਡਿਕਲੇਅਰ ਹੋ ਹੀ ਚੁੱਕੀ ਆ, ਤੇ ਇੱਕ ਹਿਸਾਬ ਦਾ ਕਾਂਗਰਸ ਪਾਰਟੀ ਨੂੰ ਮੂੰਹ ਤੋੜ ਜਵਾਬ ਦਿੱਤਾ ਗਿਆ ਵਾ। ਜਿਹੜਾ ਇੱਥੇ ਪਰਿਵਾਰਵਾਦ ਛਾਇਆ ਹੋਇਆ ਸੀਗਾ ਉਹ ਖਤਮ ਹੋ ਚੁੱਕਿਆ ਵਾ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਚੁੱਕੀ ਆ ਡੇਰਾ ਬਾਬਾ ਨਾਨਕ। ਲੱਗਦਾ ਵਾ ਜੀ ਕਲਾਨੌਰ ਦਾ ਵਿਕਾਸ ਵੱਧ ਤੋਂ ਵੱਧ ਹੋਏਗਾ, ਬੜੀ ਹੀ ਤੇਜ਼ੀ ਨਾਲ ਹੁਣ ਕਲਾਨੌਰ ਦਾ ਵਿਕਾਸ ਹੋਏਗਾ, ਜਿਹੜਾ ਪਹਿਲਾਂ 2-2.5 ਸਾਲਾਂ ਤੋਂ ਰੁਕਿਆ ਹੋਇਆ ਸੀ। ਪਹਿਲਾਂ ਜੋ ਵੀ ਉਹਨਾਂ ਦੀ ਝੋਲੀ ਦੇ ਵਿੱਚ ਸੀਟ ਸੀਗੀ ਕਾਂਗਰਸ ਪਾਰਟੀ ਦੀ, ਉਹਨਾਂ ਦੇ ਹੁੰਦਿਆਂ ਨਾ ਹੁੰਦਿਆਂ ਇੱਕ ਬਰਾਬਰ ਸੀਗੀ, ਹੁਣ ਜਿਹੜੀ ਆਮ ਆਦਮੀ ਪਾਰਟੀ ਦੀ ਸੀਟ ਆਪਾਂ ਨੂੰ ਮਿਲੀ ਹੋਈ ਆ ਉਹਦੇ ਬਿਹਾਫ ਤੇ ਸਾਨੂੰ ਸਾਰੇ ਕੰਮ ਹੋਣਗੇ।